एक दो दिन पहला देखा कि सुप्रीम कोर्ट ऑफ इंडिया ने जो मेरे खिलाफ बिल्कुल झूठा बेबुनियाद मन घड़त बदलाखोरी वाला एक ड्रग्स का मामला घड़िया सिगा उसनू मुड्डो रद्द कर दिता वा। गुरबाणी की कहावत तुक है कि कूड़ नुकुटे नानका उड़क सच रहे, सच नू थोड़ी देर वास्ते दबाया जा सकता वा लेकिन अल्टीमेटली जित जिहड़ी है वह सच दी हुंदी आ। तां इस मुकदमे विच जिहड़ा मेरे खिलाफ घड़िया गया जिहदे च चार सरकारां इनवॉल्व ने, वड्डे वड्डे आगू साडे अंदर रहण वाले आगू ते बाहरलियां पार्टियां दे आगू, पूरा जोर लाया कि किसी तरीके नाल इहदा पोलिटिकल करियर ही खत्म कर दिओ। कल्ला पोलिटिकल करियर नहीं खत्म कर दिओ, जिहड़ा NDPS दा केस हुंदा जिहदे च मैनू कनैक्ट कीता फाजिलका वाले केस च, उहदे च अदालत ने जिहड़े दोषी सी दूसरे उन्हां नूं 20-20 साल कैद कीती आ। सो इट वॉज़ अ अटैम्प्ट टू एलीमीनेट मी फिजिकली फ्रॉम पॉलिटिक्स कि किसी तरीके 20 साल अंदर धक्क दिओ तो आपे ही खैरा खत्म हो जूगा, लेकिन कुदरत बहुत बेअंत है। तो अज मैं तुहाडे सामने बिल्कुल बेदाग और बिना किसी इल्जाम तो तुहाडे सामने बैठा वा। ये थोड़ा जा संखेप मैं दसना चाहना कि 2015 च मेरे हल्के का सिर्फ एक आदमी गुरदेव सिंह लखन के पड्डे, जिहड़ा ढिलवां मार्केट कमेटी मेरे इलाके से उहदा चेयरमैन भी रह चुका सीगा, अच्छे परिवार चो सीगा, वो 2015 च जलालाबाद साइड ते कुछ 8-10 व्यक्तियों के नाल मिलके एक ड्रग्स के केस विच उसनू नामजद कर दिता गया, FIR नंबर 35/2015 दी पुलिस स्टेशन सदर जलालाबाद। और जदों वो नामजद हो गया तो जिंदे नू फड़िया नहीं गया, वो कोशिश करता से मैनू पहुँच करके कि मेरी को मदद की जा सके। ये हर व्यक्ति का अधिकार है। मैं उस वेले XMLA सी भुलथ का, मेरा 1.5 लाख वोटर आ, मैं सब की गल सुनदा वा। मैं वो उसका फोन चक लिया और उन्हें यही कहा कि मैं बेगुनाह जिदा सारे कहिंदे हुंदे आ, मैं जिहड़े कुछ चंद एक दो ऑफिसर्स नू सिर्फ ये फोन करके कहा कि अगर ये बेगुनाह वा ता इहदे नाल किसे तरीके नाल बेइंसाफी ना करे। इस तो ज़्यादा मैं कुछ नहीं कहा। मेरे मैं कहड़ा सरकार च बैठा सी, मैं तो ओपोजिशन सीगा क्योंकि उस वेले बादल परिवार की सरकार सी। सुखबीर सिंह बादल ने मेरे सिर्फ टेलीफोन कॉल रिकॉर्ड चुक के, सिर्फ कॉल रिकॉर्ड चुक के एक SIT गठित कर दी DIG फिरोजपुर रेंज दे, ते उन्होंने एक झूठा सच्चा जिहा चार्ट बना के तो इन्वेस्टिगेशन शुरू कर दी, क्योंकि मेरे खिलाफ कुछ भी नहीं सी, ना मैं FIR च नाम सी, ना चलान च नाम आया बाद च, ना मेरे तो कोई रिकवरी हुई, ना किसी विटनेस ने मेरा नाम लिया, तो वह इन्वेस्टिगेशन जिहड़ी सी उत्थे ही रह गई। उस तो बाद अगली सरकार आ गई जदों मैं लीडर ऑफ ऑपोजिशन बनया, तो राणे गुरजीत का जिहड़ा खड्डा का मसला उठाया, मैं मेरी जिम्मेवारी सी कि जदों कोई काम गलत हो रहा बतौर ऑपोजिशन साडी जिम्मेवारी आ कि असी गल नूं उसनूं उठाउणा वा पब्लिक डोमेन च लैके आउणा, तो मैं अपना रोल अदा करके तो उस जड़ा माइनिंग माफिया का मुद्दा सिगा, क्योंकि इस दे कोई नौकर ने अमित बहादुर ने 25 करोड़ रुपए की बिड दी सी बेनामी, मैं जो वो तहकीकात मगर करन लग गया, खुलासे करन लग गया, तो इन्होंने सरकार का दबाव वरत के ते एक फाजिलका की अदालत में जिथे केस चल रहा सी यही 35 नंबर FIR का गुरदेव सिंह वगैरह का, उत्थे सारी ट्रायल बिल्कुल नेड़े सीगी, तां मेरे खिलाफ़ अर्जी दवाती प्रोसीक्यूशन नूं कह के फलां पुलिस वाले वापस रिकॉल किए जाण, उन्हां नूं दुबारा बुलाया गया। जदों पहला बुलाया मेरे खिलाफ़ कुछ नहीं किया उन्होंने, दुबारा बुला के मेरे खिलाफ़ बयान लैके संखेप दसदा कि मैनू 319 दे विच तलब कर लिया अदालत ने उन्हां दे नाल ही, ते उस नूं मैं जदों चैलेंज किया ते 2017 दे विच ही सुप्रीम कोर्ट ऑफ इंडिया ने सारे मामले नूं स्टे कर दिता, रोक दिता। और याद रहे कि जिहड़े बंदियां ने और ये सारा कुछ कराउण विच मैं गुरेज नहीं करदा, आ साडे वाले आ जिहड़े विच बैठे ने जिहड़े दागी सीगे इस धंधे विच इनवॉल्व सीगे, जिन्हां दा 25 करोड़ रुपया अज भी सरकार ने जब्त किया होया वा, अगर वह कहिंदे असीं बेगुनाह वा सानूं क्लीन चिट मिल गई तो 25 करोड़ रुपया वापस होना चाहिए सीगा। उन्हां ने उत्थे प्रोसीक्यूशन दे वरत के जिहड़ा जज सी उह अल्टीमेटली पिछों कपूरथले दा रहण वाला सी शहर दा, उत्थे पहलां प्रैक्टिस करदा सीगा, उन्होंने मैनुपलेट करके सारा कुछ मैनुपलेट हो जाता तो मैनू तलब कर लिया। पर फिर मैं कहना चाहना कि कुदरत बहुत बेअंत है। अज वो जज हाई कोर्ट के निर्देशों से वो डिपार्टमेंटल इनकुआरी हो रही है,
ਇੱਥੇ ਕਰਮਾਂ ਦਾ ਫੈਸਲਾ ਹੋ ਜਾਂਦਾ ਵਾ। ਔਰ ਤੁਸੀਂ ਯਾਦ ਰੱਖਣਾ ਕਿ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਉਹਦੀ ਨੌਕਰੀ ਜਾਂਦੀ ਰਹੇ, ਇਹ ਸਜ਼ਾ ਮਿਲ ਸਕਦੀ ਉਸ ਨੂੰ ਗਲਤ ਕੰਮ ਕਰਨ ਵਾਸਤੇ। ਔਰ ਉਸ ਤੋਂ ਬਾਅਦ ਜਿਹੜਾ ਹੈ ਇਸੇ ਮੁਕੱਦਮੇ ਨੂੰ NDPS ਦਾ FIR 335 ਜਿਹੜੀ ਮੇਰੀ ਸਮਨਿੰਗ ਸੀ ਜਿਹੜੀ ਸੁਪਰੀਮ ਕੋਰਟ ਨੇ ਸਟੇਅ ਕੀਤੀ ਸੀ, ED ਨੇ BJP ਸਰਕਾਰ ਮੇਰੇ ਦੁਆਲੇ ਹੋ ਗਈ ਸਿਰਫ ਇਸ ਕਰਕੇ ਕਿਉਂਕਿ ਮੈਂ ਯੁਆਪਾ ਦੇ ਮੁਕੱਦਮੇ ਲੜਿਆ ਬੜੇ ਜ਼ੋਰ ਦੇ ਨਾਲ ਪੰਜਾਬ ਦੇ ਵਿੱਚ, ਬਹੁਤ ਸਾਰੇ ਨੌਜਵਾਨਾਂ ਨੂੰ ਛਡਾਇਆ, ਉਹਨਾਂ 'ਚ ਖਾਸ ਤੌਰ 'ਤੇ ਗੁਰਸਿੱਖ ਦਲਿਤ ਬੱਚੇ ਸੀਗੇ, ਉਹਨਾਂ ਨੂੰ ਚੁੱਭਿਆ, ਉਹਨਾਂ ਦੀ ਰਡਾਰ 'ਤੇ ਆ ਗਿਆ, ਕਿਸਾਨ ਅੰਦੋਲਨ ਵਿੱਚ ਸ਼ਮੂਲੀਅਤ ਕੀਤੀ, ਕਿਸਾਨਾਂ ਦੀ ਗੱਲ ਕੀਤੀ ਖੁੱਲ੍ਹ ਕੇ ਦਿੱਲੀ ਜਾ ਕੇ। ਨਵਰੀਤ ਸਿੰਘ ਡਿਬਡਿਬਾ 2021 ਦੀ ਸ਼ਾਇਦ 26 ਜਨਵਰੀ ਨੂੰ ਪੁਲਿਸ ਗੋਲੀ ਨਾਲ ਮਾਰਿਆ ਗਿਆ ਸੀ, ਉਹਦੀ ਪੈਰਵਾਈ ਕੀਤੀ ਉੱਥੇ, ਜਿਹੜਾ ਸ਼ਾਇਦ ਰੁਦਰਪੁਰ ਉਹਨਾਂ ਦੇ ਭੋਗ 'ਤੇ ਪਹੁੰਚਿਆ। ਇਹ ਸਾਰੀਆਂ ਗੱਲਾਂ ਨੇ ਮੈਨੂੰ BJP ਦੇ ਰਡਾਰ 'ਤੇ ਲਿਆਂਦਾ ਅਤੇ ਉਹਨਾਂ ਨੇ ਚੱਕ ਕੇ ਮੇਰੇ 'ਤੇ ED ਦਾ ਮਸਲਾ ਦਰਜ ਕਰ ਦਿੱਤਾ, ਹਾਲਾਂਕਿ ਸੁਪਰੀਮ ਕੋਰਟ ਨੇ ਸਟੇਅ ਕੀਤਾ ਹੋਇਆ ਸੀਗਾ। ਔਰ ਤੁਸੀਂ ਸਾਰੇ ਜਾਣਦੇ ਹੋ ਕਿ ਉਸ ED ਦੇ ਕੇਸ ਵਿੱਚ ਜਿਹੜੀ ਸਭ ਤੋਂ ਦੁਖਦਾਈ ਗੱਲ ਆ ਕਿ ਕੇਜਰੀਵਾਲ ਨੇ, ਅਰਵਿੰਦ ਕੇਜਰੀਵਾਲ ਨੇ ਆਪਣਾ 71 ਭੇਜਿਆ ਮੇਰੇ ਖਿਲਾਫ਼ ਭੁਗਤਾਉਣ ਵਾਸਤੇ, ਪੰਕਜ ਗੁਪਤਾ, ਉਹਨੇ ਸਟੇਟਮੈਂਟ ਦਿੱਤੀ ਮੇਰੇ ਖਿਲਾਫ਼ ਜਾ ਕੇ ਕਿ ਇੱਕ ਫੋਰਨ ਫੰਡਿੰਗ ਦਾ ਵੀ ਚਾਰਜ ਲਾਉਂਦੇ ਸੀਗੇ ਮੇਰੇ 'ਤੇ ਕਿ ਇਹ ਸਾਰੇ ਪੈਸੇ ਖਹਿਰਾ ਇਕੱਠੇ ਕਰਕੇ ਲੈ ਆਇਆ ਅਮਰੀਕਾ ਤੋਂ, ਜਿੱਦਾਂ ਮੈਂ ਜੇਬ 'ਚ ਪਾ ਕੇ ਲਿਆਉਂਦਾ $2 ਲੱਖ। ਉਹ ਯਾਦ ਰਹੇ ਕਿ ਉਹ ਜਿਹੜਾ ਪੰਕਜ ਗੁਪਤਾ ਤੋਂ ਬਿਆਨ ਦਵਾਇਆ ਕੇਜਰੀਵਾਲ ਨੇ, ਉਹ ਮੇਰੇ ਖਿਲਾਫ਼ ਜਿਹੜਾ ਚਾਰਜਸ਼ੀਟ ਪੇਸ਼ ਕੀਤੀ, ਚਲਾਨ ਪੇਸ਼ ਕੀਤਾ ਮੋਹਾਲੀ ਦੀ ਅਦਾਲਤ ਵਿੱਚ, ED ਨੇ ਉਹਦਾ ਹਿੱਸਾ ਹੀ ਨਹੀਂ ਗਾ ਕਿਉਂਕਿ ਬੇਬੁਨਿਆਦ ਸੀਗਾ। ਪਰ ਮੈਨੂੰ ਦੁੱਖ ਹੋਇਆ ਕਿ ਜਿਹਨਾਂ ਲਈ ਮੈਂ ਲੜਿਆ, ਜਿਹਨਾਂ ਲਈ ਮੈਂ ਲਾਈਫ ਥਰੈਟਨਿੰਗ ਕੇਸ ਆਪਣੇ ਆਪ 'ਤੇ ਪਵਾ ਲਿਆ ਬਤੌਰ ਲੀਡਰ ਆਫ ਆਪੋਜੀਸ਼ਨ, ਉਹ ਮੇਰੀ ਪਿੱਠ ਵਿੱਚ ਜਾ ਕੇ ਛੁਰਾ ਮਾਰ ਰਹੇ ਸੀਗੇ। ਆਹ ਕਿਰਦਾਰ ਹੈ ਅਰਵਿੰਦ ਕੇਜਰੀਵਾਲ ਦਾ। ਉਹ ਇੱਥੇ ਬਸ ਨਹੀਂ, ਬਾਅਦ 'ਚ ED ਨੇ ਮੈਨੂੰ ਜੇਲ੍ਹ ਭੇਜਿਆ, ਪਟਿਆਲੇ ਦੀ ਜੇਲ੍ਹ 'ਚ ਮੈਂ ਰਿਹਾ। ਔਰ ਉਸ ਤੋਂ ਬਾਅਦ ਕੋਸ਼ਿਸ਼ ਇਹ ਸੀ ਕਿਸੇ ਤਰੀਕੇ ਨਾਲ ਇਲੈਕਸ਼ਨ ਤੋਂ ਵਾਂਝਾ ਕੀਤਾ ਜਾਵੇ, ਪਰ ਫਿਰ ਮੈਂ ਕਹਿੰਦਾ ਕਿ ਕੁਦਰਤ ਬਹੁਤ ਬੇਅੰਤ ਆ ਅਤੇ ਮੈਨੂੰ ਜੇਲ੍ਹ ਤੋਂ ਚੰਦ ਦਿਨ ਪਹਿਲਾਂ ਰਿਹਾ ਕੀਤਾ ਅਤੇ ਭੁਲੱਥ ਦੇ ਵੋਟਰਾਂ ਨੇ, ਲੋਕਾਂ ਨੇ ਸਾਡੇ 'ਤੇ ਵਿਸ਼ਵਾਸ ਕਰਦੇ ਮੈਨੂੰ MLA ਬਣਾ ਕੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਪਾ ਲਿਆ। ਸਾਰਿਆਂ ਦੇ ਮਨਸੂਬਿਆਂ 'ਤੇ ਪਾਣੀ ਫਿਰਦਾ ਗਿਆ, ਫਿਰ ਵੀ ਸਬਕ ਨਹੀਂ ਸਿੱਖਿਆ। ਭਗਵੰਤ ਸਿੰਘ ਮਾਨ ਨੇ, ਜਿਹੜਾ ਮੇਰਾ ਕੁਲੀਗ ਰਿਹਾ, ਜਿਹੜਾ ਮੇਰੇ ਨਾਲ ਬੈਠਦਾ ਉੱਠਦਾ ਸੀ, ਜਿਹੜਾ ਰਾਣੇ ਗੁਰਜੀਤ ਦੇ ਸਕੈਂਡਲ 'ਤੇ ਆਪ ਵਿਰੋਧ ਕਰਦਾ ਸੀ, ਸਾਰੇ MLA ਵਿਰੋਧ ਕਰਦੇ ਸੀ, ਹੁਣ ਜਦੋਂ ਸੁਪਰੀਮ ਕੋਰਟ ਵਿੱਚ ਮੇਰਾ ਦੁਬਾਰਾ ਕੇਸ ਖੁੱਲ੍ਹਿਆ, 5 ਮੈਂਬਰ ਕੋਨਸਟੀਟਿਊਸ਼ਨਲ ਬੈਂਚ ਨੇ ਮੇਰਾ ਪਹਿਲਾਂ ਸੁਣਿਆ ਕੇਸ December 2022 ਵਿੱਚ, ਭਗਵੰਤ ਮਾਨ ਨੇ ਆਪਣੇ ਐਡਵੋਕੇਟ ਜਨਰਲ ਨੂੰ ਭੇਜਿਆ। 3 ਦਿਨ ਬਹਿਸ ਚੱਲੀ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ, ਵਿਨੋਦ ਘਈ, 3 ਦਿਨ ਕਿ ਕਿਸੇ ਤਰੀਕੇ ਦੇ ਨਾਲ ਇਹਦੀ ਲਿਬਰਟੀ ਖੋਲੋ, ਇਹਦੀ ਆਜ਼ਾਦੀ ਖੋਲੋ, ਇਹਨੂੰ ਮਾਰ ਦਿਓ ਜਿੱਥੇ ਹੈਗਾ ਖਹਿਰਾ। ਆਹ ਸਾਡੇ ਜਿਹੜੇ ਕੁਲੀਗਸ ਆ, ਆਮ ਆਦਮੀ ਪਾਰਟੀ ਬੋਕਰ ਪਾਰਟੀ ਦਾ ਜਿਹੜਾ ਚੀਫ ਮਿਨਿਸਟਰ ਆ, ਆਹ ਇਹਦਾ ਆਪਣਾ ਕਿਰਦਾਰ ਆ। ਸਭ ਪਤਾ ਇਹਨੂੰ ਕਿ ਮੈਂ ਬੇਗੁਨਾਹ ਸੀਗਾ। ਅਤੇ 3, ਉਸ ਤੋਂ ਬਾਅਦ ਹੁਣ ਜਦੋਂ ਮੈਨੂੰ ਜਿਹੜਾ ਮੇਰੇ ਸਮਨ ਕੁਆਸ਼ ਕੀਤੇ ਨੇ NDPSC FIR 'ਚ, ਉਦਣ ਫਿਰ ਆਪਣਾ ਸਭ ਤੋਂ ਵੱਡਾ ਵਕੀਲ ਜਿਹੜਾ ਹੈ ਬਾਹਰੋਂ ਖਰੀਦ ਕੇ ਮੇਰੇ ਖਿਲਾਫ਼ ਖੜਾ ਕੀਤਾ। ਲੇਕਿਨ ਫਿਰ ਕਹਿਣਾ ਚਾਹੁੰਦਾ ਕਿ ਵਾਹਿਗੁਰੂ ਬਹੁਤ ਬੇਅੰਤ ਆ, ਅਤੇ ਸੁਪਰੀਮ ਕੋਰਟ ਨੇ ਪਰਸੋਂ ਮੇਰੇ ਸਾਰੇ ਖਿਲਾਫ਼ ਸਮਨ ਜਿਹੜੇ ਸੀ ਉਹ ਕੁਆਸ਼ ਕਰ ਦਿੱਤੇ, ਅਤੇ ਮੈਂ ਬੈਠਾ ਤੁਹਾਡੇ ਸਾਹਮਣੇ ਆਜ਼ਾਦ। ਅਤੇ ਮੈਂ ਇਹੀ ਕਹਿ ਸਕਦਾ ਪੰਜਾਬ ਦੇ ਲੋਕਾਂ ਨੂੰ ਕਿ 50 ਸਾਲ ਤੋਂ ਮੇਰੇ ਪਿਤਾ ਜੀ ਅਤੇ ਮੈਂ, ਅਸੀਂ ਇਸ ਪੰਜਾਬ ਦੀ ਰਾਜਨੀਤਿਕ ਪਿੜ ਵਿੱਚ ਖੜ੍ਹੇ ਹਾਂ, ਔਰ ਆਪਣੇ ਵੱਲੋਂ ਇਮਾਨਦਾਰੀ ਨਾਲ ਕੰਮ ਕਰਦੇ ਹਾਂ ਅਤੇ ਗਾਂਹ ਵੀ ਕਰਦੇ ਰਹਾਂਗੇ। ਇਸ ਗੱਲ ਦਾ ਮੇਰੇ ਜੋ ਕੁਛ ਹੋਇਆ ਮੇਰੇ ਇਹਦਾ ਗੱਲ ਦਾ ਮੈਨੂੰ ਮਲਾਲ ਵੀ ਕੋਈ ਨਹੀਂ ਗਾ, ਕਿਉਂਕਿ ਆਪਣੇ ਵੱਲੋਂ ਤਾਂ ਵਿਰੋਧੀਆਂ ਨੇ ਮਾੜਾ ਕੀਤਾ, ਪਰ ਕੁੱਲ ਮਿਲਾ ਕੇ ਮੇਰੇ ਵਾਸਤੇ ਉਹ ਫਾਇਦਾ ਕੀਤਾ, ਜਿਨ੍ਹਾਂ ਨੇ ਵੀ 4 ਸਰਕਾਰਾਂ, ਸਾਰੇ ਲੀਡਰ, ਸਾਰੀਆਂ ਏਜੰਸੀਆਂ, ਕੁੱਲ ਮਿਲਾ ਕੇ ਮੇਰਾ ਫਾਇਦਾ ਕੀਤਾ ਇਹਨਾਂ ਸਾਰਿਆਂ ਨੇ ਮਿਲ ਕੇ। ਸੋ ਮੈਂ ਉਹਨਾਂ ਦਾ ਵੀ ਰੱਬ ਭਲਾ ਕਰੇ ਜਿਨ੍ਹਾਂ ਨੇ ਮੇਰਾ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਲੇਕਿਨ ਮੇਰਾ ਫਾਇਦਾ ਕੀਤਾ, ਉਹਨਾਂ ਦਾ ਵੀ ਰੱਬ ਭਲਾ ਕਰੇ। ਇਹ ਤਾਂ ਮੈਂ ਕਹਿਣਾ ਚਾਹੁੰਦਾ ਸੀ ਆਪਣੇ ਮੁਕੱਦਮੇ ਦੇ ਵਾਸਤੇ। ਔਰ ਮੈਂ ਪੰਜਾਬ ਲਈ ਕਮਿਟਿਡ ਹਾਂ, ਜਿੱਦਾਂ ਪਹਿਲਾਂ ਗੱਲ ਕਰਦੇ ਸੀ ਉਸੇ ਹੀ ਤਰੀਕੇ ਦੇ ਨਾਲ ਪੰਜਾਬ ਦੀ ਗੱਲ ਹਮੇਸ਼ਾ ਕਰਦੇ ਰਹਾਂਗੇ। ਦੂਸਰਾ, ਤੁਸੀਂ ਦੇਖਿਆ ਕਿ ਬਹੁਤ ਬਲੇਟੈਂਟ ਕਰਪਸ਼ਨ ਦਾ ਮੈਟਰ ਉੱਠਿਆ ਪੰਜਾਬ ਚੰਦ ਦਿਨ ਪਹਿਲਾਂ। ਅਮਿਤ, ਉਹਦਾ ਨਾਮ ਮੈਂ ਭੁੱਲ ਰਿਹਾ ਹੈਗਾ, ਅਮਿਤ ਰਤਨ ਕੋਟਫੱਤਾ, MLA ਬਠਿੰਡਾ ਰੂਰਲ, ਦੇਖੋ 4 ਲੱਖ ਰੁਪਈਆ ਉਹਨੇ ਇੱਕ ਘੁੱਦੇ ਪਿੰਡ ਦੇ ਸਰਪੰਚ ਨੂੰ ਆਮ ਟਵਿਸਟ ਕਰਕੇ, ਉਹਦੇ ਸਰਪੰਚ ਸੀਮਾ ਰਾਣੀ ਦੇ ਹਸਬੈਂਡ ਨੇ ਸਾਰਾ ਖੁਲਾਸਾ ਕਰ ਦਿੱਤਾ ਪ੍ਰਿਤਪਾਲ ਨੇ, ਕਿ ਉਹਨਾਂ ਨੂੰ ਆਮ ਟਵਿਸਟ ਕਰਦਾ ਸੀ ਕਿ 15ਵੇਂ ਵਿੱਤ ਕਮਿਸ਼ਨ ਦੀ 25 ਲੱਖ ਰੁਪਇਆ ਗ੍ਰਾਂਟ ਤੈਨੂੰ ਤਾਂ ਦੇਵਾਂਗੇ ਵਰਤਣ ਨੂੰ ਜੇ 5 ਲੱਖ ਰੁਪਇਆ ਮੈਨੂੰ ਦੇਣਗੇ ਤਾਂ। ਸੈਟਲਮੈਂਟ ਹੋ ਗਈ, ਸਰਕਿਟ ਹਾਊਸ, ਤੁਸੀਂ ਸਾਰੀ ਤਸਵੀਰਾਂ ਦੇਖ ਲਈਆਂ ਕਿਸ ਤਰ੍ਹਾਂ ਉਹਦੀ ਹਾਜ਼ਰੀ ਵਿੱਚ ਉਹਦੇ PA ਨੂੰ ਰੰਗੇ ਹੱਥੀਂ
गिरफ्तार किया गया, हाथ धोए गए, भावें उन्हें जाके बाहर उठ के पैसे ले ले। मैं पूछना चाहना वा कि की एक पीए जुर्त कर सकता जदों उहदा बॉस उहदी सहमति ना हो पीए पैसे ले सकता वा कि पीए दे कहण ते जिहड़ी 25 लाख रुपया ग्रांट सी 15वें वित्त कमीशन दी ਉਹ ਉੱਥੋਂ ਦਾ ਕੰਸਰਨ ਡੀ ਡੀ ਪੀ ਓ ਅਤੇ ਬੀ ਡੀ ਪੀ ਓ ਇੱਕ ਪੀ ਏ ਦੇ ਕਹਿਣ 'ਤੇ ਉਹ ਰਿਲੀਜ਼ ਕਰ ਸਕਦਾ ਸੀਗਾ? ਨਹੀਂ ਕਰ ਸਕਦਾ ਸੀ। ਇਹ ਪੈਸੇ ਅੰਮ੍ਰਿਤ ਰਤਨ ਕੋਟ ਫੱਤਾ ਦੇ ਜੇਬ ਵਿੱਚ ਗਏ ਨੇ, ਉਹਦੇ ਕਹਿਣ 'ਤੇ ਗਏ ਨੇ। ਫਿਰ ਉਸਨੇ ਆਡੀਓ ਰਿਲੀਜ਼ ਕੀਤੀ, ਆਡੀਓ ਦੇ ਵਿੱਚ ਕਲੀਅਰ ਕੱਟ ਆ ਗਿਆ ਵਾ ਕਿ ਆਪਣਾ ਸੌਦਾ ਹੋਇਆ ਹੋਇਆ ਵਾ ਅਤੇ ਆਪਾਂ ਪੈਸੇ ਜਿਹੜੇ ਆਦਾਨ ਪ੍ਰਦਾਨ ਹੋਣਗੇ। ਉਹ ਸਾਰਾ ਇੱਕ ਐਵੀਡੈਂਸ ਜਿਹੜਾ ਹੈਗਾ ਬਿਨਾਂ ਕਿਸੇ ਕੋਈ ਕਸਰ ਹੀ ਨਹੀਂ ਰਹੇਗੀ ਇਸ ਕੇਸ ਵਿੱਚ। ਸ਼ਰੇ ਆਮ ਆਮ ਆਦਮੀ ਪਾਰਟੀ ਬੋਕਰ ਪਾਰਟੀ ਦਾ MLA ਨੇ ਪੈਸੇ ਲਏ। ਇਸ ਤੋਂ ਵੀ ਇੰਪੋਰਟੈਂਟ ਗੱਲ, ਅਗਰ ਤੁਸੀਂ ਉਹਦੀ ਆਡੀਓ ਸੁਣੋਗੇ ਪ੍ਰਿਤਪਾਲ ਦੀ, 4 ਮਿੰਟ 10 ਸੈਕਿੰਡ 'ਤੇ ਜਾ ਕੇ ਸੁਣੋ ਉਸ ਆਡੀਓ ਨੂੰ। ਉਹ ਪ੍ਰਿਤਪਾਲ ਨੂੰ ਕਹਿ ਰਿਹਾ MLA ਕਿ ਬਈ ਸਾਨੂੰ ਪੈਸੇ ਇਸ ਕਰਕੇ ਚਾਹੀਦੇ ਕਿਉਂਕਿ ਚੋਣ ਆ ਰਹੀ ਆ। ਮੇਰਾ ਖਿਆਲ ਜਲੰਧਰ ਜ਼ਿਮਨੀ ਚੋਣ ਦੀ ਗੱਲ ਕਰ ਰਿਹਾ ਕਿ ਆਪਾਂ ਸਾਨੂੰ ਪੈਸੇ ਚਾਹੀਦੇ ਨੇ ਪਾਰਟੀ ਵਾਸਤੇ। ਮਤਲਬ ਮੇਰੀ ਅੰਡਰਸਟੈਂਡਿੰਗ ਹੈ ਕਿ ਉਹ ਕਹਿ ਰਿਹਾ ਕਿ ਪਾਰਟੀ ਨੂੰ ਪੈਸੇ ਚਾਹੀਦੇ ਨੇ, ਜੇ ਨਹੀਂ ਪੈਸੇ ਅਸੀਂ ਖਰਚਾਂਗੇ ਵੱਡੇ ਘਰਾਂ ਵਾਲੇ ਇਲੈਕਸ਼ਨ ਜਿੱਤ ਜਾਣਗੇ। ਇੱਥੋਂ ਇਹ ਮਤਲਬ ਹੁੰਦਾ ਕਿ ਪੈਸੇ ਅਸਲ ਵਿੱਚ ਮੇਰਾ ਇਲਜ਼ਾਮ ਹੈ, ਇਹਦੀ ਤਹਿਕੀਕਾਤ ਹੋਣੀ ਚਾਹੀਦੀ ਕਿ ਪੈਸਾ ਪੈਨ ਪੰਜਾਬ, ਇਹ ਜਿਹੜਾ ਅੰਮ੍ਰਿਤ ਰਤਨ ਦਾ ਸਕੈਂਡਲ ਹੈ, ਦਿਸ ਇਜ਼ ਓਨਲੀ ਦ ਟਿਪ ਆਫ ਦੀ ਆਈਸਬਰਗ। ਆਹ ਚੀਚੀ ਜਿੰਨਾ ਜਗਾੜ ਹੈ ਇਹ ਸਾਰੇ ਪੰਜਾਬ ਦੇ ਵਿੱਚ, ਸਾਰੇ MLAs ਇਹਨਾਂ ਦੇ ਜਿਹੜੇ ਨੇ, ਮੋਸਟ ਆਫ ਦੈਮ ਬਾਰਿੰਗ ਅ ਫਿਊ MLAs, ਸਾਰੇ ਪੈਸੇ ਇਕੱਠੇ ਕਰਨ ਦੇ ਉੱਤੇ ਲੱਗੇ। ਔਰ ਹੁਣ ਸਮਝ ਆਇਆ ਕਿ ਪੈਸਾ ਇਕੱਠਾ ਹੋ ਰਿਹਾ ਜਲੰਧਰ ਲੋਕ ਸਭਾ ਜ਼ਿਮਨੀ ਚੋਣ ਵਾਸਤੇ, ਔਰ ਹੋ ਰਿਹਾ ਵਾ ਅਰਵਿੰਦ ਕੇਜਰੀਵਾਲ ਦੇ ਕਹਿਣ ਦੇ ਉੱਤੇ। ਇਹਦੀ ਜਾਂਚ ਹੋਣੀ ਚਾਹੀਦੀ ਆ। ਇਹ ਪੈਸਾ ਪਾਰਟੀ ਕਰਪਟ ਮੈਥੋਡੋਲੋਜੀ ਅਡੋਪਟ ਕਰਕੇ ਪੰਜਾਬ ਦੇ ਜਿਹੜਾ ਚੋਣ ਪ੍ਰਣਾਲੀ ਆ ਉਹਨੂੰ ਗੰਦਲਾ ਕਰਨ ਵਾਸਤੇ ਪੈਸਾ ਹੋਣਾ ਇਕੱਠਾ ਕੀਤਾ ਜਾ ਰਿਹਾ। ਤੋ ਭਗਵੰਤ ਸਿੰਘ ਮਾਨ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਕਹਿੰਦੇ ਅਸੀਂ ਕੱਟੜ ਇਮਾਨਦਾਰ, ਜੇ ਕੱਟੜ ਇਮਾਨਦਾਰ ਹੋ ਤਾਂ ਸਭ ਤੋਂ ਪਹਿਲਾਂ ਆਪਣੇ MLA ਨੂੰ ਫੜੋ। ਦੇਰ ਇਜ਼ ਨੋ ਪ੍ਰੋਵੀਜ਼ਨ ਇਨ ਦਾ ਲੋ, ਆ ਵਿਜੀਲੈਂਸ ਕਹਿੰਦੀ ਜੀ ਅਸੀਂ ਜਾਂਚ ਕਰ ਰਹੇ, ਦੇਰ ਇਜ਼ ਨੋ ਪ੍ਰੋਵੀਜ਼ਨ ਇਨ ਦਾ ਲੋ। ਫਸਟ ਇਨਫੋਰਮੇਸ਼ਨ ਰਿਪੋਰਟ ਕੀ ਹੁੰਦੀ ਆ? FIR, ਫਸਟ ਇਨਫੋਰਮੇਸ਼ਨ ਰਿਪੋਰਟ। ਪਹਿਲਾਂ ਕੋਟ ਫੱਤੇ ਦੇ MLA ਦਾ ਨਾਮ ਪਰਚੇ 'ਚ ਦਰਜ ਕਰੋ, ਉਸ ਤੋਂ ਬਾਅਦ ਤੁਸੀਂ ਤਹਿਕੀਕਾਤ ਕਰ ਸਕਦੇ ਹੋ, ਉਸ ਨੂੰ ਗ੍ਰਿਫਤਾਰ ਕੀਤਾ ਜਾਵੇ। ਇਹ ਸਾਡੀ ਕਾਂਗਰਸ ਪਾਰਟੀ ਦੀ ਮੰਗ ਆ। ਅਗਰ ਨਹੀਂ ਕਰਨਗੇ ਅਸੀਂ ਆਪਣੇ ਪਾਰਟੀ ਦੇ ਵਿੱਚ ਮਤਾ ਰੱਖ ਕੇ ਵਿਧਾਨ ਸਭਾ ਦੇ ਵਿੱਚ ਵੀ ਘੇਰਾਂਗੇ ਇਹਨਾਂ ਨੂੰ, ਬੋਕਰ ਪਾਰਟੀ ਨੂੰ। ਔਰ ਇਸ ਤੋਂ ਬਾਅਦ ਅਸੀਂ ਜਿਹੜਾ ਹੈ ਇਸ ਮਸਲੇ ਨੂੰ ਜ਼ਮੀਨੀ ਪੱਧਰ 'ਤੇ ਵੀ ਨਾਲ ਲੈ ਕੇ ਜਾਵਾਂਗੇ। ਔਰ ਇੱਥੇ ਯਾਦ ਰਹੇ ਕਿ ਇਹਦਾ ਟਰੈਕ ਰਿਕਾਰਡ ਦੇਖੋ ਅੰਮ੍ਰਿਤ ਰਤਨ ਕੋਟ ਫੱਤਾ ਦਾ। ਇਹ ਅਕਾਲੀ ਦਲ ਵਿੱਚ ਸੀਗਾ, ਸ਼ਾਇਦ ਬਹੁਤ ਸਾਰੇ ਲੋਕ ਨਹੀਂ ਜਾਣਦੇ ਹੋਣਗੇ। ਅਕਾਲੀ ਦਲ ਨੇ 2020 ਵਿੱਚ ਇਹਨੂੰ ਐਕਸਪੈਲ ਕੀਤਾ ਵਾ, ਕਿਉਂਕਿ ਉਹਨਾਂ ਦੇ ਕੋਲ ਸ਼ਿਕਾਇਤਾਂ ਗਈਆਂ ਕਿ ਬਹੁਤ ਸਾਰੇ ਲੋਕਾਂ ਕੋਲੋਂ ਪੈਸੇ ਇਕੱਠੇ ਕਰਕੇ ਪੈਸੇ ਹੜੱਪ ਰਿਹਾ ਵਾ। ਔਰ ਇਹ ਤੋਂ ਇਲਾਵਾ ਭਾਰਤੀ ਕਿਸਾਨ ਯੂਨੀਅਨ ਨੇ ਇਹਦੇ ਖਿਲਾਫ਼ ਧਰਨਾ ਲਾ ਕੇ ਰੱਖਿਆ 2017 ਵਿੱਚ, ਉਹ ਪੈਸੇ ਆਉਂਦੇ ਇਲਜ਼ਾਮ ਇਹਦੇ 'ਤੇ। ਜਿਸ ਬੰਦੇ ਦਾ ਟਰੈਕ ਰਿਕਾਰਡ ਹੀ ਖਰਾਬ ਆ, ਜਿਹੜੇ ਬੰਦੇ 'ਤੇ ਵਾਰ ਵਾਰ ਇਲਜ਼ਾਮ ਲਾ ਰਹੇ ਨੇ ਭ੍ਰਿਸ਼ਟਾਚਾਰ ਦੇ ਲੱਗ ਰਹੇ ਨੇ, ਤੁਸੀਂ ਉਹਨੂੰ ਗ੍ਰਿਫਤਾਰ ਨਹੀਂ ਕਰ ਰਹੇ। ਔਰ ਇੱਥੇ ਮੈਂ ਕਹਿਣਾ ਚਾਹੁੰਦਾ, ਮੈਨੂੰ ਲੱਗ ਰਿਹਾ ਕਿ ਭਗਵੰਤ ਮਾਨ ਨਿਹੱਥਾ ਨਜ਼ਰ ਆ ਰਿਹਾ ਮੈਨੂੰ। ਹੀ ਇਜ਼ ਐਕਟਿੰਗ ਲਾਈਕ ਅ ਡਮੀ ਚੀਫ ਮਿਨਿਸਟਰ। I am told ਕਿ ਜਿਹੜਾ MLA ਆ, ਇਹ ਕੋਈ ਪਹਿਲੀ ਗੱਲ ਸੁਣ ਲਓ, ਕੁਛ ਲੋਕ ਉਹਦੇ ਵਕੀਲ ਵਗੈਰਾ ਅੱਗੇ ਆਣ ਕੇ ਕਹਿੰਦੇ ਜੀ ਇਹ ਗਰੀਬ ਆਦਮੀ, ਇਹ ਗਰੀਬ ਨਹੀਂ ਗਾ, ਇਹ ਦਲਿਤ ਸਮਾਜ ਦੀ ਕ੍ਰੀਮੀ ਲੇਅਰ ਹੈ, ਇੱਕ ਜਿਹੜੀ ਉੱਪਰਲੀ ਹੁੰਦੀ ਨਾ ਕ੍ਰੀਮੀ ਲੇਅਰ, ਜਿਹਦੇ 'ਚ ਇੱਕ ਪੈਸੇ ਦਲਿਤ ਲੀਡਰ ਦੇਸ਼ ਦੇ ਸ਼ੁਮਾਰ ਨੇ, ਉਹਨਾਂ ਵਿੱਚ ਇਸ ਦਾ ਨਾਮ ਆਉਂਦਾ। ਇਹਦੀ ਵਾਈਫ IPS ਆ, ਨਾਗਾਲੈਂਡ ਕੈਡਰ ਵਿੱਚ DIG ਆ, ਇਸ ਦੀ ਭੈਣ ਅਤੇ ਭਣੋਈਆ IRS ਅਤੇ IAS ਅਫਸਰਸ ਨੇ। ਦੇ ਆਰ ਵੈਰੀ ਵੈਲ ਆਫ ਪੀਪਲ। ਔਰ ਇਹਨਾਂ ਨੇ ਟਿਕਟਾਂ ਇਹੋ ਜਿਹੇ ਲੋਕਾਂ ਨੇ, ਦਿੱਲੀ ਦੀ ਜਿਹੜੀ ਇਹਨਾਂ ਦੀ ਬੋਕਰ ਪਾਰਟੀ ਦੀ ਹਾਈਕਮਾਂਡ ਆ, ਰਾਘਵ ਚੱਡਾ ਵਗੈਰਾ, ਉਹਨਾਂ ਨੂੰ ਪੈਸੇ ਦੇ ਕੇ ਟਿਕਟਾਂ ਖਰੀਦੀਆਂ ਨੇ। ਇਸ ਕਰਕੇ ਭਗਵੰਤ ਮਾਨ ਜਿਹੜਾ ਹੈ ਉਹ ਇਹਨੂੰ ਫੜਨ ਵਿੱਚ ਨਾਕਾਮਯਾਬ ਹੋ ਰਿਹਾ, ਕਿਉਂਕਿ ਦਿੱਲੀਓਂ ਪ੍ਰੈਸ਼ਰ ਆ ਰਿਹਾ ਵਾ। ਔਰ ਪੰਜਾਬ ਪੁਲਿਸ ਦੀ ਦੇਖੋ ਤੁਸੀਂ, FIR ਦੇ ਵਿੱਚ ਪਹਿਲਾਂ ਲਿਖਿਆ ਗਿਆ ਕਿ ਉਹਦਾ ਪ੍ਰਾਈਵੇਟ PSL ਹੈ ਤਾਂ PA ਹੀ ਆ ਉਹਦਾ, ਜਾਣਦੇ ਸਾਰੇ। FIR ਵਿੱਚ ਲਿਖਿਆ ਗਿਆ ਪ੍ਰਾਈਵੇਟ PA। ਸਰਕਾਰ ਨੇ ਕੱਲ੍ਹ ਟਵੀਟ ਕਰਕੇ ਕਲੈਰੀਫਿਕੇਸ਼ਨ ਦਿੱਤੀ, ਉਹਦੇ ਲਿਖਿਆ ਪ੍ਰਾਈਵੇਟ ਪਰਸਨ। ਤੁਸੀਂ ਮੈਨੂੰ ਦੱਸੋ, 3-4 ਮਹੀਨਿਆਂ ਤੋਂ ਚੱਲ ਰਹੀ ਆ ਤਹਿਕੀਕਾਤ, 3-4 ਮਹੀਨਿਆਂ ਤੋਂ, ਅਤੇ 3-4 ਮਹੀਨਿਆਂ ਤੋਂ ਪੰਜਾਬ ਦੀ ਵਿਜੀਲੈਂਸ ਡਿਪਾਰਟਮੈਂਟ, ਤੁਹਾਡਾ ਕੀ ਖਿਆਲ ਹੈ ਕਿ ਉੱਪਰਲੇ ਕੋਰੀਡੋਰਸ ਔਫ ਪਾਵਰ ਵਿੱਚ ਪਤਾ ਹੀ ਨਹੀਂ ਹੋਵੇਗਾ?
ਸਾਰਾ ਪਤਾ ਸੀਗਾ, ਜਾਣ ਬੁੱਝ ਕੇ ਇਸ MLA ਨੂੰ ਡਿਫੈਂਡ ਕੀਤਾ ਜਾ ਰਿਹਾ। ਇਸ ਕਰਕੇ ਸਾਡੀ ਮੰਗ ਆ ਕਿ ਇਹਨੂੰ ਪਰਚਾ ਦਰਜ ਕਰਕੇ ਤੁਰੰਤ ਗ੍ਰਿਫਤਾਰ ਕਰੋ। ਔਰ ਇਹ ਪਹਿਲਾ ਕੇਸ ਨਹੀਂ ਗਾ, ਵਾਟ ਅਬਾਊਟ ਸਰਾਰੀ? ਸਰਾਰੀ ਨੂੰ ਇਹਨਾਂ ਨੇ ਅਸਤੀਫਾ ਕੈਬਨਿਟ 'ਚੋਂ ਕੱਢਿਆ ਵਾ, ਲੇਕਿਨ ਗ੍ਰਿਫਤਾਰ ਨਹੀਂ ਕੀਤਾ, ਉਹਦੀ ਇਨਕੁਆਇਰੀ ਨਹੀਂ ਕੀਤੀ ਜਿਹੜੀ ਆਡੀਓ ਦੀ ਲੀਕ ਹੋਈ। ਸੋ ਮੈਂ ਕਹਿ ਸਕਦਾ ਕਿ ਇਹ ਮਹਾ ਕਰਪਟ ਬੰਦੇ ਨੇ, ਪੰਜਾਬ ਦੇ ਲੋਕਾਂ ਨੂੰ ਇਹ 50 ਸਾਲਾਂ 'ਚ ਚੰਗੀ ਤਰ੍ਹਾਂ ਰੌਂਦ ਕੇ ਜਾਣਗੇ। ਇੱਕ ਵਾਰ ਵਾਪਸ ਚੱਲਿਆ ਮੈਂ ਡਰੱਗਸ ਦੇ ਕੇਸ 'ਤੇ ਆਪਣੇ ਆਲੇ 'ਤੇ, ਮੈਂ ਭੁੱਲ ਗਿਆ ਸੀਗਾ। ਦੇਖੋ ਕੰਪੈਰੀਜ਼ਨ ਦੇਖੋ ਤੁਸੀਂ, ਕੰਟਰਾਸਟ ਦੇਖੋ। ਖਹਿਰਾ ਸਿਰਫ ਇਸ ਕਰਕੇ ਕਿਉਂਕਿ ਸਰਕਾਰਾਂ ਦੇ ਖਿਲਾਫ ਖੜਦਾ ਵਾ, ਭ੍ਰਿਸ਼ਟਾਚਾਰ ਦੇ ਖਿਲਾਫ ਬੋਲਦਾ ਵਾ, ਉਸ ਨੂੰ ਤਾਂ ਬੜੀ ਛੇਤੀ ਟਾਰਗੇਟ ਕਰਤਾ, ਸੁਪਰੀਮ ਕੋਰਟ ਤੱਕ ਲੈ ਗਏ, ED ਤੱਕ ਲੈ ਗਏ। ਮੈਨੂੰ ਤਕਰੀਬਨ 8 ਸਾਲ ਲੱਗੇ ਆਪਣਾ ਮੁਕੱਦਮਾ ਠੀਕ ਕਰਨ ਵਾਸਤੇ। ਅਤੇ ਜਿਹੜੀਆਂ ਡਰੱਗਸ ਦੀਆਂ ਰਿਪੋਰਟਸ ਚੀਫ ਮਿਨਿਸਟਰ ਦੇ ਦਫ਼ਤਰਾਂ ਵਿੱਚ ਅਤੇ ਹਾਈ ਕੋਰਟ ਵਿੱਚ 5-5 ਸਾਲ ਦੀਆਂ ਪਈਆਂ, ਜਿਹਦੇ ਵਿੱਚ ਸਭ ਤੋਂ ਉੱਚ ਅਧਿਕਾਰੀ ਪੰਜਾਬ ਪੁਲਿਸ ਦੇ, ਸਟਾਰਟਿੰਗ ਫਰੋਮ ਰਾਜਜੀਤ ਸਿੰਘ IPS ਅਪਟਿਲ DGP ਲੈਵਲ ਅਫਸਰਸ, ਉਹਨਾਂ ਦੇ ਨਾਮ ਦਰਜ ਨੇ ਉਹਦੇ ਵਿੱਚ। ਸਿਰਫ ਇੱਕ ਰਿਪੋਰਟ ਖੁੱਲ੍ਹੀ ਹਲੇ, ਜਿਹੜੀ ਚੱਟੋਪਾਧਿਆ ਜਦੋਂ DGP ਬਣੇ, ਉਹਨਾਂ ਨੇ ਜਿਹੜੀ ED ਨੇ ਅਤੇ STF ਹਰਪ੍ਰੀਤ ਸਿੱਧੂ ਨੇ ਰਿਪੋਰਟ ਦਿੱਤੀ ਸੀ, ਉਹਦੇ 'ਤੇ ਐਕਸ਼ਨ ਹੋ ਕੇ ਬਿਕਰਮ ਮਜੀਠੀਆ ਦੇ ਖਿਲਾਫ ਪਰਚਾ ਦਰਜ ਹੋਇਆ। ਲੇਕਿਨ 4 ਰਿਪੋਰਟਸ ਜਿਹੜੀ SIT ਜਸਟਿਸ ਸੂਰਿਆਕਾਂਤ ਨੇ ਬਣਾਈਆਂ ਸੀ, 4 ਰਿਪੋਰਟਸ ਡਰੱਗਸ ਦੇ ਉੱਤੇ ਹਲੇ ਵੀ ਹਾਈਕੋਰਟ ਦੇ ਸੀਲਡ ਕਵਰਸ ਦੇ ਵਿੱਚ ਨੇ। ਭਗਵੰਤ ਮਾਨ ਨੂੰ 10 ਮਹੀਨੇ ਹੋ ਗਏ ਨੇ, ਇਹ ਕਹਿੰਦੇ ਸੀ ਨਸ਼ੇ ਨੂੰ ਅਸੀਂ ਜੜੋਂ ਖਤਮ ਕਰਾਂਗੇ ਪੰਜਾਬ 'ਚ। ਕੇਜਰੀਵਾਲ ਸ਼ੋਰ ਮਚਾਉਂਦਾ ਸੀ ਪੰਜਾਬ 'ਚ ਆਣ ਕੇ, ਦੱਸਣ ਕਿ 10 ਮਹੀਨਿਆਂ ਦੇ ਵਿੱਚ ਇਹਨਾਂ ਨੇ ਹਾਈਕੋਰਟ ਵਿੱਚ ਕੀ ਗੱਲ ਕੀਤੀ ਹੈ, ਕਿੱਥੇ ਇਹਨਾਂ ਦਾ ਐਡਵੋਕੇਟ ਜਨਰਲ ਕਿਉਂ ਨਹੀਂ ਜਾ ਕੇ ਹਾਈਕੋਰਟ ਨੂੰ ਕਹਿੰਦੇ ਕਿ ਖੋਲ੍ਹੋ ਇਹ ਸਾਰੀਆਂ, ਅਗਰ ਉਹ ਰਿਪੋਰਟਸ ਖੁੱਲ੍ਹ ਜਾਣ। ਕਿਉਂਕਿ ਡਰੱਗਸ ਦੀ ਜਿਹੜੀ ਇਨਕੁਆਇਰੀ, ਇੱਕ ਇੰਦਰਜੀਤ ਫੜਿਆ ਗਿਆ ਸੀਗਾ SHO, ਉਹ ਸਿਰਫ SHO ਲੈਵਲ ਤੱਕ ਹੀ ਰਹਿ ਗਈ। ਤੁਹਾਨੂੰ ਲੱਗਦਾ ਵਾ ਕਿ ਇੱਕ SHO ਦੇ ਕੋਲ ਕਿਲੋਆਂ ਦੇ ਹਿਸਾਬ ਨਾਲ ਹੀਰੋਇਨ ਫੜੀ ਜਾਵੇ ਉਹਦੇ ਸਰਕਾਰੀ ਘਰੋਂ, ਉਹਦੇ ਕੋਲ AK-47 ਰਾਈਫਲਾਂ ਫੜੀਆਂ ਜਾਣ, ਉਹ ਹੋਵੇ SHO, ਉਹਦੇ ਕੋਲੋਂ ਹੋਰ ਕਈ ਪਦਾਰਥ ਫੜੇ ਜਾਣ? ਇਹ ਸਾਰੀ ਉੱਪਰ ਤੱਕ ਚੇਨ ਸੀ, ਉੱਪਰ ਤੱਕ। ਲੇਕਿਨ ਉਸ ਸਾਰੀ ਇਨਵੈਸਟੀਗੇਸ਼ਨ ਦੇ ਉੱਤੇ ਪਰਦਾ ਪਾ ਦਿੱਤਾ ਗਿਆ। 5 ਸਾਲ ਇਹਨਾਂ ਵੱਡੇ ਤਾਕਤਵਰ ਪੁਲਿਸ ਅਫਸਰਸ, ਕਿਉਂਕਿ ਕੀ ਹੋ ਰਿਹਾ ਵਾ ਕਿ ਥੱਲੇ ਗਰਾਊਂਡ ਦੇ ਉੱਤੇ ਜਿਹੜੀ ਪੁਲਿਸ ਹੈ ਉਹਦੀ ਕਨਾਈਵੈਂਸ ਹੈ ਵਿਦ ਡਰੱਗ ਮਾਫੀਆ। ਉੱਪਰਲੇ ਜਿਹੜੇ ਅਫਸਰ ਚੰਡੀਗੜ੍ਹ ਬੈਠਦੇ ਨੇ, ਉਹ ਪ੍ਰੋਟੈਕਟ ਕਰਦੇ ਨੇ ਆਪਣੇ ਪੁਲਿਸ ਅਫਸਰਸ ਨੂੰ ਕਿ ਤੁਹਾਨੂੰ ਅਸੀਂ ਕੁਛ ਨਹੀਂ ਹੋਣ ਦਿਆਂਗੇ, ਜਿੱਦਾਂ ਇਹਨਾਂ ਨੇ ਰਾਜਜੀਤ ਨੂੰ ਕੁਛ ਨਹੀਂ ਹੋਣ ਦਿੱਤਾ। ਪਲੰਬ ਪੋਸਟਿੰਗਸ, ਪਹਿਲਾਂ AIG ਵਿਜੀਲੈਂਸ, ਫਿਰ AIG, ਹੁਣ NRI ਅਫੇਅਰਸ, ਪਲੰਬ ਪੋਸਟਿੰਗਸ। ਆਹ ਤਾਂ ਸਾਡੇ ਪੰਜਾਬ ਪੁਲਿਸ ਦੀ ਅਤੇ ਸਰਕਾਰਾਂ ਦੇ ਹਾਲਤ ਨੇ। ਅਤੇ ਖਹਿਰਾ ਢੰਗ ਦਿਓ, ਕਿਉਂਕਿ ਸਿਰਫ ਸਰਕਾਰ ਦੇ ਖਿਲਾਫ ਬੋਲਦਾ ਵਾ ਅਤੇ ਇਹਨੂੰ ਫੜਨਾ ਸੌਖਾ ਵਾ। ਅਤੇ ਜਿਹੜੇ ਪੁਲਿਸ ਅਫਸਰਸ, ਇਹ ਮੇਰੇ ਹਿਸਾਬ ਨਾਲ ਬਹੁਤ ਵੱਡਾ ਨੈਕਸਸ ਹੈ ਡਰੱਗਸ ਦਾ। ਅਗਰ ਇਹਦੀ ਸਹੀ ਤੌਰ ਦੇ ਉੱਤੇ ਇੰਡੀਪੈਂਡੈਂਟ ਕੋਈ ਜੁਡੀਸ਼ਲ ਇਨਕੁਆਇਰੀ ਜਾਂ CBI ਦੀ ਜਾਂਚ, ਜਾਂ ਅਗਰ ED ਨਿਰਪੱਖ ਜਾਂਚ ਕਰੇ, ਤਾਂ ਮੈਂ ਸਮਝਦਾ ਵਾਂ ਕਿ ਵੱਡੇ ਵੱਡੇ ਮਗਰਮੱਛ ਅਫਸਰ ਔਰ ਹੋ ਸਕਦਾ ਪੋਲੀਟੀਸ਼ੀਅਨ ਇਸ ਗੱਲ ਵਿੱਚ ਆਉਣ। ਲੇਕਿਨ ਸਾਰਾ ਗੁੱਸਾ ਨਜ਼ਲਾ ਮੇਰੇ ਖਿਲਾਫ ਕੱਢਿਆ ਗਿਆ। ਤੀਸਰੀ ਗੱਲ ਮੈਂ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਪੰਜਾਬ ਚਲਾ ਰਿਹਾ ਵਾ ਰਾਘਵ ਚੱਡਾ। ਅੱਜ ਉਹਨਾਂ ਨੇ ਇੱਕ ਅੱਧਾ ਦਿਨ ਪਹਿਲਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਚੇਅਰਮੈਨ ਲਾਤੀ ਆ ਬੀਬੀ ਡਾਕਟਰ ਸਤਬੀਰ ਬੇਦੀ, ਦਿੱਲੀਓਂ ਰਿਟਾਇਰ ਹੋਈ, ਕੇਜਰੀਵਾਲ ਦਾ ਚਹੇਤਾ ਅਫਸਰ, ਪਹਿਲਾਂ ਰੇਰਾ ਦਾ ਲਾਇਆ ਚੇਅਰਮੈਨ, ਇੱਕ ਗੈਰ ਪੰਜਾਬੀ, ਫਿਰ ਇੱਕ ਮੈਂਬਰ ਲਾਇਆ, ਅਤੇ ਹੁਣ ਚੱਕ ਕੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਚੇਅਰਮੈਨ, ਸਭ ਤੋਂ ਇੰਪੋਰਟੈਂਟ ਪੋਜੀਸ਼ਨ, ਜਿਹਨੇ ਪੰਜਾਬੀ ਪੜ੍ਹਾਉਣੀ ਆ, ਜਿਹਨੇ ਇਤਿਹਾਸ ਪੜ੍ਹਾਉਣਾ, ਜਿਹਨੇ ਵਿਰਸਾ ਦੱਸਣਾ। ਆਹ ਤਾਂ ਸਾਡੇ ਬੋਕਰ ਪਾਰਟੀ ਦੀ ਹਾਲਤ ਹੈ ਮੇਰੇ ਵੀਰੋ। ਔਰ ਮੈਂ ਸਮਝਦਾ ਸਾਡੇ ਐਜੂਕੇਸ਼ਨਿਸਟ, ਐਮੀਨੈਂਟ ਐਜੂਕੇਸ਼ਨਿਸਟ, ਵਾਈਸ ਚਾਂਸਲਰਸ ਰਿਟਾਇਰਡ, ਚੰਗੇ ਚੰਗੇ ਪ੍ਰੋਫੈਸਰਸ, ਚੰਗੇ ਚੰਗੇ ਹਿਸਟੋਰੀਅਨਸ, ਉਹਨੂੰ ਲਾਉਣਾ ਚਾਹੀਦਾ ਸੀ ਇੱਥੇ। ਲੇਕਿਨ ਭਗਵੰਤ ਮਾਨ ਦੀ, ਮੈਨੂੰ ਲੱਗਦਾ ਕਿ ਹੱਥ ਬੰਨੇ ਹੋਏ ਨੇ ਕੇਜਰੀਵਾਲ ਪਾਰਟੀ ਨੇ। ਇਹ ਸਬੂਤ ਆ ਰਿਹਾ ਦੁਬਾਰਾ ਕਿ ਉਹ ਸਰਕਾਰ ਦਿੱਲੀਓਂ ਚਲਾ ਰਹੇ ਨੇ। ਔਰ ਇਸੇ ਤਰ੍ਹਾਂ ਮੈਨੂੰ ਪਤਾ ਲੱਗਿਆ ਕਿ PCA ਦਾ ਇੱਕ ਅਮਰਜੀਤ ਮਹਿਤਾ ਹੈ, ਪਹਿਲਾਂ ਉਹ ਅਕਾਲੀਆਂ ਦਾ ਚਹੇਤਾ ਸੀ, ਕਾਫੀ ਅਮੀਰ ਆਦਮੀ ਆ, ਡਿਫਾਲਟਰ ਵੀ ਆ, ਕੋਈ 100-150 ਕਰੋੜ ਰੁਪਏ ਦਾ ਬਠਿੰਡੇ ਸਾਈਡ ਦਾ। ਔਰ ਉਸ ਤੋਂ ਬਾਅਦ ਉਹ ਕਾਂਗਰਸ ਦਾ ਚਹੇਤਾ ਬਣ ਗਿਆ, ਅਤੇ ਹੁਣ ਉਹ ਰਾਘਵ ਚੱਡਾ ਦਾ ਚੇਤਾ। ਮੈਨੂੰ ਪਤਾ ਲੱਗਿਆ ਕਿ ਜਿਹੜਾ ਉਹ ਚਾਹਲ ਨੂੰ ਹਟਾਇਆ PCA ਤੋਂ, ਹੁਣ PCA ਦੇ ਵਿੱਚ ਉਹ ਲਾਉਣ ਲੱਗੇ ਨੇ ਅਮਰਜੀਤ ਮਹਿਤਾ ਨੂੰ। ਇੱਕ ਹੋਰ ਦਿੱਲੀਓਂ ਕੰਟਰੋਲ ਕਰਨ ਦਾ ਮਸਲਾ ਤੁਹਾਡੇ ਸਾਹਮਣੇ ਉਹ ਸਾਬਤ ਹੋ ਜਾਏਗਾ ਅਗਰ ਇਸ ਨੂੰ ਲਾਉਣਗੇ। ਅਤੇ ਲਾਸਟ ਵਿੱਚ ਮਾਈਨਿੰਗ ਦੀ ਝੰਡੀ ਦਿੱਤੀ। ਪਹਿਲੀ ਗੱਲ ਤਾਂ ਕੋਈ ਚੀਫ ਮਿਨਿਸਟਰ ਝੰਡੀ ਦੇਖਿਆ ਤੁਸੀਂ ਦਿੰਦੇ? ਟਰੈਕਟਰ ਟਰੋਲੀ ਰੇਤਾ ਵਾਲੀ ਨੂੰ ਝੰਡੀ ਦਿੰਦੇ ਦੇਖਿਆ ਕੋਈ ਚੀਫ ਮਿਨਿਸਟਰ? ਚੀਫ ਮਿਨਿਸਟਰ ਡੈਮ ਬਣਾਉਂਦੇ ਨੇ, ਚੀਫ ਮਿਨਿਸਟਰ ਯੂਨੀਵਰਸਿਟੀਆਂ ਖੜੀਆਂ ਕਰਦੇ ਨੇ,
चीफ मिनिस्टर पंजाब दे पानियां दियां मते पास करदे ने पंजाब दी विधानसभा दे विच, मुख्यमंत्री आउण वालियां पीढ़ियां दे बारे सोचदे ने। रेता दी ट्राली, और रेता दी ट्राली जिहड़ा ट्रैक्टर चला रहा सी बंदा, उहदे ते परचा दर्ज आ माइनिंग दा, किड्डी आसोईनी गल आ इस वेले। और माइनिंग सारे पंजाब दे विच रैमपेंट, मैं दो वीडियोज़ टैग कीतियां, एक एलगरा पिंड आ नूरपुर बेदी च, जाके देख सकते हो 70 फुट डूंगी माइनिंग गैर कानूनी खड्ड, एक अजनाला कुलदीप धालीवाल दे हल्के दे विच जाके देख सकते हो, जगदेव खुरद विच मैं वीडियो भेजी आ, रात दे नेरियां विच दर्जना शायद सैकड़े ट्रक लद्दे रेता दे जा रहे ने, ते सरकार कहिंदी असीं गैर कानूनी माइनिंग खत्म करते। तो लास्ट पंचायती जमीना छड़ाओ, कुलदीप सिंह धालीवाल चुप क्यों कर गए हो, कित्थे हो तुसीं, मैनूं लभ नहीं रहे, इधर उधर दीआं गल्लां करदे हो, इधर उधर दीआं गल्लां छड्डो। लवली यूनिवर्सिटी के खिलाफ हाईकोर्ट का नोटिस हो चुका वा, अप्रैल की डेट आ, 13 एकड़ जमीन चहेड़ू और नानक नगरी पिंड की जिहड़ा उन्हें फर्जी तबादला शो किया, जे वाकई पंजाब अतैशी हो, 100 करोड़ रुपए की जमीन आ, 100 करोड़ रुपए की जमीन लैके पिंड वाले भोले लोगों तो उन्होंने वहीं के कंडे हड़ मारू जमीन देती, 2 करोड़ रुपए का, 98 करोड़ रुपए का घाटा एक कपड़ा। और हुण कुछ नहीं करना कुलदीप सिंह, मेरे तो लैला सलाह जे तैनू नहीं पता लगता, तुसी चो कुछ नहीं करना, जिहड़ा तबादला शो किया चेहड़ू का, जिन्हों के नानक नगरी ने अज तक एक्सैप्ट नहीं किया, नानक नगरी पंचायत पटिशनर है हाईकोर्ट जिथे नोटिस होया वा, महताब सिंह खहरा ने वो रिट उन्हू दोबारा री इंस्टेट करा रहे हैं हाईकोर्ट च, कुछ नहीं करना, वो फाइल मंगा के जिहड़ा गैर कानूनी तबादला उन्हू रद्द कर दिओ, तो 100 करोड़ रुपए की पंचायत झेड़ू तो नानक नगरी की जमीन वापस ले सकती सरकार, परंतु नहीं लैणगे क्योंकि इन्हों राज्यसभा का मैंबर अशोक मित्तल की यूनिवर्सिटी आ। बाबे सिच्चेवाल को 23 किले जमीन शाहकोट के इलाके, आखिर असं गाइया पाल रहे, गाइया पालना बाबा जी थोड़ा काम नहीं गा, 0.8% साढ़े को सैस कट्टी जाती है, हर बिजली के बिल में, हर शराब की बिल वे बोतल के उत्ते काउ सैस लगी हुई है, तुसी जमीन छड़ा के दिखाओ। जे कुलदीप सिंह धालीवाल तुसी नहीं छड़ा सकते अपने मैंबरों को, तो लोगों की कचहरी में आण के माफ़ी मंग ला, तो जिहड़े गरीब बेचारे किले किले दो दो तीन तीन किले दे चहेड़ी कलां पिंड आ फतेहगढ़ साहब जिहड़ा सिमरनजीत मान नूं टारगेट करके आ चंडीगढ़ के लागे एक पिंड की तुसी 600 टब्बर उजाड़िया भमें कलां पातड़ा विच पंजाब च, फिर उन्होंने सारे तो माफ़ी मांग, जे तुसी लवली वाले तो जमीन नहीं छुड़ा सकते। ये मेरे अज के इंपोर्टेंट मसले से, सारिया गल्लां मैं जायज़ कीतियां, तो मैं तुहानू सब नूं बेनती करूँगा कि इसनों ज़्यादा तो ज़्यादा अपने पेज पर शेयर करना।